कि ਤੁਹਾਨੂੰ ਵੀ ਕਿਸੇ ਕਲਾਇੰਟ ਨੂੰ ਅਟੈਂਡ ਕਰਨ ਲੱਗੇ ਕੋਰੋਨਾ ਦਾ ਡਰ ਲੱਗਦਾ ਹੈ? ਹੁਣ ਫਿਕਰ ਦੀ ਕੋਈ ਲੋੜ ਨਹੀਂ। ਸਾਡੇ ਸਨੀਜ਼ ਗਾਰਡ ਦੇ ਨਾਲ ਤੁਸੀਂ ਕਿਸੇ ਨਾਲ ਵੀ ਮੀਟਿੰਗ ਕਰੋ ਬਿਨਾਂ ਡਰੇ। ਤੇ ਸਨੀਜ਼ ਗਾਰਡ ਲਗਾਉਣ ਦੇ ਤੁਹਾਨੂੰ ਬਹੁਤ ਫਾਇਦੇ ਨੇ, ਜਿਵੇਂ ਕਿ ਇਹਨੂੰ ਬਾਕੀ ਕਿਸੇ ਚੀਜ਼ ਨਾਲੋਂ ਸਾਫ਼ ਕਰਨਾ ਬਹੁਤ ਸੌਖਾ ਹੈ। ਬਾਰ-ਬਾਰ ਸਾਫ਼ ਕਰਨ ਤੇ ਵੀ ਇਹ ਰੰਗ ਨਹੀਂ ਛੱਡੇਗਾ। ਤੁਸੀਂ ਇਹਨੂੰ ਬਾਅਦ ਵਿੱਚ ਸ਼ਿਫਟ ਵੀ ਕਰ ਸਕਦੇ ਹੋ। ਆਪਣੀ ਜੇਬ ਚੋਂ ਜ਼ਿਆਦਾ ਪੈਸੇ ਖਰਚੇ ਬਿਨਾ ਬਚਾਓ ਆਪਣੀ ਜ਼ਿੰਦਗੀ ਨੂੰ ਤੇ ਨਾਲ ਹੀ ਕਰਦੇ ਰਹੋ ਆਪਣਾ ਕੰਮ ਬਿਨਾ ਕਿਸੇ ਟੈਨਸ਼ਨ ਦੇ। ਵਧੇਰੀ ਜਾਣਕਾਰੀ ਲਈ ਤੁਸੀਂ ਕੰਟੈਕਟ ਕਰ ਸਕਦੇ ਹੋ ਬੱਬਲ ਗਲਾਸ ਹਾਊਸ।